मेरे आए थे के लिए लंगर चलता सुल्तानों में दस के हटे हैं कि बहुत लोग कहे जे रहते बेचारे जिन्होंने पर रहने की जगह नहीं खाने की जगह नहीं पीने की जगह कपड़े भी नहीं होते सही बेचारे पे भी जाते है नहीं गुंजाइश तो रोटी पानी ऐसी सारे खाई लेते हैं है ना कोई किसी समय के अच्छे कर्म होए हुए है इस करके असी तो खाते ही हाँ जो होर भी किसी गरीब गुरबे का मूँह पै जाए तो बहुत बढ़िया सगा काम होर बहुत बढ़िया होने लग गया एक तो नगर की शोभा बनती इतने के लाके हस्पता भी दिखती होंगी गड्डी बीटना की खड़ी है ना स्वामी वेदानंद हो संतों के फोटो न लगे बीटनी संत होने रास्ते में भी लोगों को पता चलता कि बीटना से लंगर जा रहा हस्पता उन्होंने भी रुचि हो जाया करती है कि चलो असं भी कुछ ना कुछ करिए मैं मुला पर फोन आते रहते कई लोग आते कि सू सेवा दस दौ लंगर दे पा लेंगे इस करके ऐसे कितने चिंत साधु संतों का आना जाना मेरे महाराजे का तपो स्थान है उन्होंने प्रति मेरी तो श्रद्धा बहुत है कि इतना त्याग इतनी तपस्या यह विद्वान साधु कोई लगाव नहीं किसी तरह का और इतने जंगल पहले तो परे जाके बैठ गए थे दूरे फिर लिया इन्होंने जगह दी तेना घर उदों से लैके महाराज जी बैठे ने बहुत वधिया हो रहा लंगर पानी वधिया साधु संत आने इस धरती से आके बैठते हैं जगह आदरणीय हो जा करती है जिसे महात्मा लोग आके बैठते हैं बहुत जगह इन देखिया जिसे कोई साधु संत बैठ के चला गया और लोगों की जी मन दामनावान पूरी होंगे एक बाल बावे बावे का बाग वाले का हीर पर जिस राम पर मुड़ते उसे कोई संत पहला रेंगे कई साल हो गए 12-13 साल हो गए मेरे भाई कि सानू रात को संत दिखते उन्होंने श्री पूरा उन्होंने ढेर हो गए पैसे जो उत्तर रेंगे संत राम आसरा उन्होंने नाम से पुराने जमाने से हर दौर लोग जाया करते पैदल पूजल कोई माई उत्ते लिया ही संत उत्तर बाग च रेंगे ने बाघ ला लिया उन्होंने अंबा का फूल लाया बाघ लाया साधु संत ला लेंगे फलों फूलों दरख्त के कोई जानवर खाऊगा कोई आया गया छावा बैठूगा कोई पानी इस तरह करते होंगे जी पुराने लोग भी वो संतान ने बाग ला लिया फूल ला लिया फिर बाद लोगों ने मन जल संतान का शरीर पूरा हो गया बदल गया 3 किले उन्होंने काम कराया संतान ने हथी मेहनत करते खुड़ते रहना हथी पानी पूनी लाते रहना जरा किसी को कुछ नहीं खुड़ा खड़ू देने लोगों को खुड़ा देने आए गए पानी तानी रख देना फिर 12-13 साल हो गए और लोग जो मेन थे जिन्होंने जगह रुकनी थी मेरे पास इकट्ठे होकर आए कह लगे कि सानू बाबा रामा सरण का नाम थी वो दिख रहे हैं एक ने तो कहा कि मैंने कई बार उन्होंने कहा कि तुम्हें साड़ी जगह ही बेवाद कर दी एक वो जरा कहते मुख कहता भी मैं ज्यादा दिखते विश्वास विश्वास है कहता भी मैंने उन्होंने कई बार कहा कि तुम सा नाम मिटाने लगे बाबे का भाग वजदा कि तुम सा नाम मिटाने लगे वो कहता भी मैंने इस तरह बाबा जी ने कहा कई बार उदों से फिर मैं उन्होंने कहा तुम भी इसी तरह करो पहले मैं इतने आता सी 12-13 साल की गल है बाबे के बाग की फिर वो पाठ भी करते इसी तरह महात्मा बुलाते हैं इसी तरह पाठ करके यज्ञ करना साधु संतर सदना 3-4 घंटा का होता ही छोटा जा मंदिर भी उन्होंने बना लिया बाबा राम आसरा जी का तो यात्रे कर लगे हो गए सानू यात्रे तो बहुत लाभ हो गया हर एक पासे से सानू लाभ ही लाभ नजर आता साड़ी जीत में बड़ी शांति है नहीं तो असं सोचते कि बाबा जी का इस तरह की जगह खराब कर दिता लेकिन जो नाराज हो जाए तो वो डरते इस चीज से कि बाबा जी हूँ तो सू दिख रहे जो भी नाराज हो दिखने लग गए फिर ठीक नहीं बहुत बढ़िया वो जगह भी 12-13 साल के बाद है आ तुम बहुत बढ़िया कर रहे महाराज जी का इतने रहे थोड़े देखते रहे तुम दर्शन करते रहे इस तपो स्थान से एक संत मैं कहता साडा कि जिते महाराज जी की समाधि है वो पहला कितने आए होंगे स्वामी वेदानंद जी ने जी अभी मूर्ति रखी है
ਉਹ ਮੈਨੂੰ ਕਹਿੰਦਾ ਕਿ ਮੈਂ ਤੁਹਾਨੂੰ ਸੱਚ ਕਹਿੰਦਾ ਕਿ ਮੈਨੂੰ ਇੱਥੇ ਭਗਵਾਨ ਸ਼ੰਕਰ ਬੈਠੇ ਦਿਖੇ। ਸਵਾਮੀ ਵਿਵੇਕਾਨੰਦ ਕਹਿੰਦਾ ਕਿ ਜਿੱਥੇ ਉਹਨਾਂ ਦੀ ਤੁਸੀਂ ਆ ਮੂਰਤੀ ਰੱਖੀ ਹੈ, ਮੈਨੂੰ ਇਸੇ ਜਗ੍ਹਾ ਤੇ ਭਗਵਾਨ ਸ਼ੰਕਰ ਦੇ ਬੈਠਿਆਂ ਦੇ ਦਰਸ਼ਨ ਹੋਏ। ਮੈਂ ਉਹਨਾਂ ਨੂੰ ਕਿਹਾ ਸਾਧੂਆਂ ਦੀ ਤਾਂ ਲੀਲਾ ਨੂੰ ਉਹੀ ਜਾਣਨ, ਉਹ ਰੱਬ ਰੂਪ ਸੀਗੇ, ਤਿਆਗੀ ਸੀ, ਤਪੱਸਵੀ ਸੀ, ਵਿਦਵਾਨ ਸੀ, ਸਾਧਨ ਵਾਲੇ ਪੁਰਸ਼ ਸੀ। ਭਗਵਾਨ ਸ਼ੰਕਰ ਇਸੀ ਤਰ੍ਹਾਂ ਤਿਆਗੀ ਤਪੱਸਰੀ ਮਹਾਂਪੁਰਖ ਹੈ, ਇਸ ਤਰ੍ਹਾਂ ਮਹਾਰਾਜ ਵੇਦਾਨੰਦ ਜੀ ਦਾ ਬਹੁਤ ਵਧੀਆ ਸੀ, ਉਹਨਾਂ ਦਾ ਤਿਆਗ ਵੀ ਵਧੀਆ ਸੀ, ਉਹਨਾਂ ਦੀ ਤਪੱਸਿਆ ਵੀ ਵਧੀਆ ਸੀ, ਸਾਧਨ ਵੀ ਵਧੀਆ, ਔਰ ਉਹਨਾਂ ਦੀ ਜੋ ਸ਼ਿਕਸ਼ਾ ਦੀਕਸ਼ਾ ਦੀ ਦਿੰਦੇ ਸੀ ਬਹੁਤ ਵਧੀਆ ਦਿੰਦੇ ਸੀ। ਸੋ ਇਹ ਇਸੀ ਤਰ੍ਹਾਂ ਕਰਦੇ ਰਹੋ, ਆਉਂਦੇ ਜਾਂਦੇ ਰਹੋ, ਉਹਨਾਂ ਨੇ ਕਿਰਪਾ ਦ੍ਰਿਸ਼ਟੀ ਰੱਖਣੀ ਹੈ। ਸਾਧੂ ਸੰਤ ਗਿਆ ਤੇ ਬਾਅਦ ਵੀ ਧਰਤੀ ਦੀ ਵੀ ਰਕਸ਼ਾ ਹੁੰਦੀ ਰਹਿੰਦੀ ਹੈ, ਜੀਵਾਂ ਦੀ ਵੀ ਰਹਿੰਦੀ ਹੁੰਦੀ। 500 ਸਾਲ ਤੱਕ ਮੈਂ ਪੜ੍ਹਿਆ ਸੀ ਕਿ ਸਾਧੂ ਸੰਤਾਂ ਦੇ ਸੰਸਕਾਰ ਬਣੇ ਰਹਿੰਦੇ ਆ, ਉਹਨਾਂ ਦੇ ਖਿਆਲ 'ਚ ਰਹਿੰਦੇ ਆ ਕਿ ਇਹ ਜੀਵ ਇਸ ਜਗ੍ਹਾ ਰਹੇ। ਸੋ ਬਹੁਤ ਵਧੀਆ, ਇਸੀ ਤਰ੍ਹਾਂ ਲੱਗੇ ਰਹੋ, ਮਹਾਤਮਾ ਆਉਂਦੇ ਜਾਂਦੇ ਰਹਿਣ, ਤੁਸੀਂ ਖਾਲੇ ਭੰਡਾਰੇ ਕਰਦੇ ਰਹੋ, ਸਾਧੂ ਸੰਤਾਂ ਦਾ ਆਦਰ ਕਰੋ, ਤੁਸੀਂ ਆਪਣੇ ਜੀਵਨ ਦਾ ਲਾਹਾ ਲੈ ਲਓ। ਗੱਲਾਂ ਸਾਦੀਆਂ ਸਾਦੀਆਂ ਸੀ, ਲੋਕ ਜਿੰਨੇ ਸਾਧੂ ਸੰਤ ਸਾਦੀਆਂ ਗੱਲਾਂ ਕਰਦੇ, ਲੇਕਿਨ ਜਿਹੜੇ ਸਾਧੂ ਸੰਤਾਂ ਦੀ ਇਹ ਗੱਲਾਂ ਸਾਦੀ ਨਹੀਂ ਤੇ ਦਿਮਾਗ 'ਚ ਬੈਠ ਜਾਣ ਤਾਂ ਇਹ ਗੱਲਾਂ ਸਵਰਗ ਨੂੰ ਲੈ ਜਾਣ ਵਾਲੀਆਂ। ਜੇਕਰ ਜੇ ਦਰਜੇ ਦੇ ਲੋਕਾਂ ਦਾ ਸੰਗ ਕਰੋਗੇ, ਉਹਨਾਂ ਦੀਆਂ ਗੱਲਾਂ ਕਰਨਗੇ ਤਾਂ ਉਹ ਥੱਲੇ ਨੂੰ ਲੈ ਜਾਣਗੇ, ਘਟੀਆ ਦਰਜੇ ਦੀ ਦੁਨੀਆਂ ਨੂੰ ਲੈ ਜਾਣਗੀਆਂ। ਇਸ ਕਰਕੇ ਸਾਧੂਆਂ ਦੇ ਦਰਸ਼ਨ ਦੇ ਨਾਲ ਵੀ ਫਾਇਦਾ ਹੁੰਦਾ, ਉਹਨਾਂ ਦੀਆਂ ਗੱਲਾਂ ਦੇ ਨਾਲ ਵੀ ਲੋਕ ਪ੍ਰਲੋਕ ਸੁਧਰਨ ਦਾ। ਫਿਰ ਮਹਾਰਾਜ ਦੀ ਸਮਾਧੀ ਹੈ, ਮਹਾਂਪੁਰਖਾਂ ਦੀ ਤੁਹਾਨੂੰ ਸੁਣਨ ਨੂੰ ਸਤਸੰਗ ਮਿਲ ਜਾਂਦਾ, ਬਾਣੀ ਦੇ ਇਹਨਾਂ ਦਰਸ਼ਨ ਹੋ ਜਾਂਦੇ, ਬਾਣੀ ਦਾ ਪਾਠ ਸੁਣਨ ਨੂੰ ਮਿਲ ਜਾਂਦਾ। ਦਾਦੂ ਜੀ ਨੇ ਮੁੱਝ ਤਾਂ ਥੁੱਕਿਆ ਸੀ, ਜਿੰਦਾ ਜੀ ਨੇ ਇਹਨੇ ਦੇ ਲਾਭ ਲੈ ਗਏ ਸੀ, ਦਾਦੂ ਜੀ ਸਾਧਨਾ ਕਰਦੇ ਰਹੇ। ਦਾਦੂ ਜੀ ਨੂੰ 11 ਸਾਲ ਦੂਰ ਜਿੰਦਾ ਨਹੀਂ ਮਿਲਿਆ, ਉਹਨਾਂ ਨੂੰ ਮੁੱਝ ਥੁੱਕਿਆ ਸੀ। ਮਹਾਰਾਜ ਜਿੰਦਾ ਜੀ ਫਰਮਾਉਂਦੇ, ਦਾਦੂ ਕੋਲ ਸਤਿਗੁਰ ਮਿਲੇ ਗਏ ਪਾਨ ਕੀ ਪੀ, ਬੂਟਾ ਬਾਬਾ ਜਦ ਕਹਿਆ ਦਾਦੂ ਕੀ ਸੀ, ਦਾਦੂ ਜੀ ਤਾਂ ਮੂੰਹ 'ਚ ਥੁੱਕਿਆ, ਜਿੰਦਾ ਜੀ ਉਹਨੇ ਪਾਨ ਖਾਂਦਿਆਂ ਖਾਂਦਿਆਂ ਨੇ ਦਾਦੀ ਨੂੰ ਪੁੱਛਿਆ ਕਿੱਥੇ ਸਿੱਟਾਂ, ਦਾਦੂ ਜੀ ਕਹਿੰਦੇ ਮੇਰੇ ਮੂੰਹ 'ਚ ਸਿੱਟਦੇ। ਸੰਸਕਾਰ ਸੀ ਕਿ ਪ੍ਰਸ਼ਾਦ ਹੋ ਜੂਗਾ, ਇਹਨੇ ਨਾਲੇ ਗੁਜ਼ਾਰਾ ਕਰ ਗਏ, ਇਹਨੇ ਨਾਲੇ ਸਮਾਧੀ 'ਚ ਰਹਿਣ ਲੱਗ ਗਏ ਸੀ। ਦਾਦੂ ਜੀ ਜਗ੍ਹਾ ਮੈਂ ਵੀ ਦੇਖੀ ਕ੍ਰਿਸ਼ਨ ਕਰ, ਸਾਨੂੰ ਤਾਂ ਬਹੁਤ ਕੁਛ ਮਿਲਦਾ, ਸਾਧੂ ਦੇ ਦਰਸ਼ਨ ਹੁੰਦੇ ਹੈ, ਇਹਨਾਂ ਲੰਗਰ ਪਾਣੀ ਵੀ ਮਿਲਦਾ, ਇਹਨਾਂ ਦੇ ਸਤਸੰਗ ਮਿਲਦਾ, ਪਾਣੀਆਂ ਦੇ ਦਰਸ਼ਨ ਹੁੰਦੇ ਆ, ਆਉਣ ਜਾਣ ਦਾ ਸਮਾਂ ਮਿਲਦਾ, ਆਉਣ ਜਾਣ ਦੇ ਨਾਲ ਪੁੰਨਾਂ ਦੀ ਪ੍ਰਾਪਤੀ ਹੁੰਦੀ ਹੈ, ਮਹਾਤਮਾ ਦੇ ਸਥਾਨ ਹੈ ਨਾ। ਜਲ ਦੇਖਤ ਸੁੱਖ ਉਪਜਿਆ ਸਾਧੂ ਦੇਖਤ ਰਾਮ, ਜਿਵੇਂ ਗਰਮੀ ਦੇ ਮੌਸਮ ਜਲ ਜੇ ਮਿਲਦਾ ਤਾਂ ਸ਼ਾਂਤੀ ਮਿਲਦੀ, ਤਾਂ ਸਾਧੂਆਂ ਦੇ ਦਰਸ਼ਨ ਦੇ ਨਾਲ ਪਰਮੇਸ਼ਰ ਦੀ ਯਾਦ ਮਿਲਦੀ। ਪਾਤਰੀ ਹਰੀ ਜੀ ਪਰਮਾਤਮਾ ਵਿਧੀਵਤ ਜਗ ਕਰ ਜੇ ਦੂਜੇ ਉੱਤਮ ਗੋਤ ਸਾਧ ਨਿਕਟ ਚਲ ਜਾਤੀ ਸੋਪਨ ਪਗ ਪਗ ਹੋ। ਅੱਛੀ ਕੁਲ ਦੇ ਬ੍ਰਾਹਮਣਾਂ ਤੋਂ ਜਗ ਆਦਿ ਕਰਾਈਏ, ਉਹਦਾ ਜਿਹੜਾ ਫਲ ਹੈ ਉਹ ਇਹ ਜੇ ਧਰਮ ਸਥਾਨਾਂ ਧਿਆਨਦਾਰੀ ਕਰ ਦਿੰਦਾ ਦੱਸ ਦੇ ਸਾਡੇ ਗਰਮ ਸਥਾਨ ਹੈ ਕਿ ਚਾਹੀਏ ਮਹਾਂਪੁਰਖਾਂ ਨੂੰ ਬੈਠ ਕੇ ਸਾਧਨ ਤਪੱਸਿਆ ਕਰੀ, ਇੱਕ ਕਦਮ ਦਾ ਉਹ ਕਹਿੰਦੇ ਸੁਮੇਰ ਜਗ ਦੇ ਫਲ ਦੀ ਪ੍ਰਾਪਤੀ ਹੁੰਦੀ। ਬਹੁਤ ਵਧੀਆ, ਆਉਂਦੇ ਜਾਂਦੇ ਰਿਹਾ ਕਰੋ, ਤੁਹਾਡਾ ਵੀ ਭਲਾ ਹੋਵੇ, ਤੁਹਾਡੀ ਕੁਲਾਂ ਦਾ ਵੀ ਭਲਾ ਹੋਵੇ, ਤੁਹਾਡੀ ਵੀ ਰਕਸ਼ਾ ਹੋਵੇ, ਤੁਹਾਡੇ ਬਾਲ ਬੱਚਿਆਂ ਦੀ ਰਕਸ਼ਾ ਹੋਵੇ, ਬਾਲ ਬੱਚੇ ਕਿਆ ਤੁਹਾਡੀ ਕੁਲਾਂ ਲੰਬੇ ਸਮੇਂ ਦੇ ਲਾ ਕੇ ਚੱਲਣ। ਹਰ ਸਾਧੂ ਸੰਤਾਂ ਨੂੰ ਬੁਲਾਉਂਦੇ ਰਿਹਾ ਕਰੋ, ਇਹਨਾਂ ਨੇ ਤੁਹਾਡੀ ਲੋਕ ਪ੍ਰਲੋਕ 'ਚ ਰਕਸ਼ਾ ਕਰਨੀ। ਮੈਂ ਕਹਿ ਕੇ ਸਮਾਪਤੀ ਕਰ ਦਿੰਦਾ, ਜਿਤਨੇ ਸਾਧੂ ਸੰਤ ਚੱਲ ਕੇ ਉਹ ਤੁਹਾਡੀ ਵੱਲ 'ਤੇ ਤਾਂ ਹੈ, ਮੇਰੀ ਵੱਲ 'ਤੇ ਵੀ ਉਹਨਾਂ ਦਾ ਇੱਕ ਕਦਮ ਸਿਰ ਮੱਥੇ 'ਤੇ, ਜਿਤਨੇ ਮਹਾਤਮਾ ਨੂੰ ਚੱਲ ਕੇ ਆਏ, ਸਾਰੇ ਸਾਧੂ ਸੰਤ ਆਦਰਣੀਆਂ, ਸਾਰੇ ਬੰਦਨੀਆਂ, ਸਾਰੇ ਗ੍ਰੰਥ ਆਦਰਣੀਆਂ, ਸਾਰੇ ਸੰਤ ਆਦਰਣੀਆਂ, ਸਾਰੇ ਪੰਥ ਆਦਰਣੀਆਂ, ਤਾਂ ਸੰਤ ਮਹਾਂਪੁਰਖ ਲੋਕ ਜਿੱਥੋਂ ਜਿੱਥੋਂ ਵੀ ਪੁੱਛਾ ਲੱਗਿਆ, ਇਹਨਾਂ ਦਾ ਇੱਕ ਕਦਮ ਸਿਰ ਮੱਥੇ 'ਤੇ। ਵਧੀਆ ਕੀਤਾ ਤੁਸੀਂ ਚੰਗੀ ਜਗ੍ਹਾ ਨੂੰ ਚੱਲ ਕੇ, ਪਰਮਾਤਮਾ ਤੁਹਾਨੂੰ ਸੁਖ ਸਮ੍ਰਿਧੀ ਔਰ ਦੀਰਘ ਆਯੁ ਪ੍ਰਦਾਨ ਕਰਨ। ਅੱਗੇ ਜਾਂਦੇ ਰਹੋ, ਮੈਂ ਇੱਕ ਸਮਾਪਤੀ ਕਰ ਦਿੰਦਾ, ਬੋਲੋ ਸਤਿਗੁਰੂ ਦੇ।